मेरा एक बेटा जी, बेटा मेरा चलो ठीक नहीं रहिंदा, सिर नूं दाब है, 4 साल तो मंजे ते ही है बेटा मेरा, 4 साल दा। चलो मैं बेनती करता बाबा बुड्ढा साहब दे करी महाराज दे, महाराज मैनूं कायम रख, चढ़दी कला मंजे तो उठे, ठीक है ना। मन नूं चलो दुख बहुत आउंदा, बड़ी सट वजदी आ, पर अंदर मैं तैयार हुंदा, पग बंधदा आ, ध्यान बेटे वाले पासे जांदा। किन्ने बच्चे परिवार तुहाडा? मेरा एक बेटा जी, बेटा मेरा चलो ठीक नहीं रहिंदा, सिर नूं दाब है, 4 साल तो मंजे ते ही है बेटा मेरा, 4 साल दा। ते चलो मैं बेनती करता बाबा बुड्ढा साहब दे करी महाराज दे, महाराज मैनूं कायम रख, चढ़दी कला मंजे तो उठे, ठीक है ना। मन नूं चलो दुख बहुत आउंदा, बड़ी सट वजदी आ, पर अंदर मैं तैयार हुंदा, पग बंधदा आ, ध्यान बेटे वाले पासे जांदा। अक्खां भर आईयां वेखण नूं मिल लगदा, उठे बेटा उठे, को कम करे, बड़ा मन नूं बड़ी हुंदी आ। ਬਾਕੀ ਰੱਬ ਤੇ ਭਰੋਸਾ ਕੀਤਾ ਬਹੁਤ ਵੱਡਾ ਜੀ। ਉਹਦਾ ਇਲਾਜ ਕਰਾਉਣ ਨੂੰ ਜਾਂ ਪੈਸੇ ਜਾਂ ਕਿਸ ਤਰ੍ਹਾਂ? ਨਹੀਂ ਚੱਲਦਾ ਜੀ, ਬਹੁਤ ਵਧੀਆ ਚੱਲਦਾ, ਕੋਈ ਗੱਲ ਨਹੀਂ, ਮਹਾਰਾਜ ਗੁਰੂ ਸਾਹਿਬ ਦੀ ਮਿਹਰ ਆ, ਬੜਾ ਚੱਲਦਾ। ਲੰਮਾ ਮੈਂ ਅੰਮ੍ਰਿਤਸਰ ਤੋਂ ਚੱਲਦਾ ਆ, ਕੋਈ ਮੈਂ ਡਾਕਟਰ ਨਹੀਂ ਛੱਡਿਆ, ਕੋਈ ਪੰਜਾਬ ਦਾ ਕਿਤੇ ਨਹੀਂ ਚੱਲਦਾ ਉਹਦਾ। ਹਾਂ ਬਹੁਤ ਕੋਈ ਹੁੰਦਾ ਹੀ ਹੈ ਕਿ ਬੱਚਾ ਆਪਣਾ ਜਿਵੇਂ ਕਿ ਬੈੱਡ 'ਤੇ ਰਵੇ ਅਤੇ ਜਾਂ ਜਿਵੇਂ ਬੱਚਾ ਤੁਹਾਨੂੰ ਮਿਲੇ ਆਣਗੇ। ਹਾਂ ਮਿਲੇ ਆ ਕੇ ਉੱਠ ਕੇ, ਤਰੋ ਮੈਂ ਤਰੋ ਤਿਆਰ ਹੁੰਦਾ ਕਿ ਟਾਈਮ 'ਤੇ ਅਗਲੇ ਬੱਚੇ ਕਈ ਉੱਠਦੇ ਆ, ਪਾਪਾ ਕਿੱਥੇ ਚੱਲਿਆ, ਤਰੋ ਮੰਜੇ 'ਤੇ ਹੁੰਦਾ, ਉਦੋਂ ਸਾਡਾ ਮਨ ਖਰਾਬ ਹੁੰਦਾ ਮੇਰਾ ਬਹੁਤ ਜ਼ਿਆਦਾ। ਫਿਰ ਬਹੁਤ ਵੱਡਾ ਜੀਰਾ ਕਰਕੇ ਮੈਂ ਤੁਰਿਆ ਫਿਰਦਾ ਆ। ਚਲੋ ਗੱਲ ਪੁੱਤਰਾਂ ਦਾ ਬਹੁਤ ਆ, ਰੱਬ ਨੂੰ ਪਤਾ ਅਤੇ ਚੱਲ ਮੈਨੂੰ ਪਤਾ। ਸੰਗਤ ਸਾਹਿਬ ਤੁਸੀਂ ਗੁਰਦੁਆਰਾ ਸਾਹਿਬ ਵੀ ਕਹਿੰਦੇ ਬਹੁਤ ਜਾਂਦੇ? ਹਾਂ ਮੈਂ ਡੇਲੀ ਮੱਥਾ ਟੇਕਣ ਜਾਈਦਾ ਜੀ ਗੁਰਦੁਆਰੇ, ਗੁਰੂ ਸਾਹਿਬ ਦੇ ਘਰ ਮੈਂ ਮੱਥਾ ਟੇਕਣ, ਮੈਂ ਡੇਲੀ ਜਾਂਦਾ ਰੋਜ਼, ਠੀਕ ਹੈ ਨਾ। ਉੱਥੇ ਚਲੋ ਮੈਂ ਬੇਨਤੀ ਸਾਰਿਆਂ ਦੀ ਕਰਦਾ, ਨਹੀਂ ਮੈਂ ਇੱਕ ਦੀ ਨਹੀਂ, ਜਾਂ ਆਪਣੇ ਬੇਟੇ ਦੀ ਜਾ ਕੇ ਕਰੀਦੀ ਆ, ਸਾਰਾ ਸਿੱਖ ਕੌਮ ਦਾ ਭਲਾ ਮੰਗੀਦਾ। ਮਹਾਰਾਜ ਕਿੰਨੇ ਦੁਨੀਆਂ 'ਤੇ ਧਰਤੀ 'ਤੇ ਕੋਈ ਜਾਨਵਰ ਆਏ ਆ, ਕੋਈ ਪੈਦਾ ਹੋਇਆ ਧਰਤੀ 'ਤੇ, ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ ਰੱਖੋ, ਸਾਰਿਆਂ ਦਾ ਭਲਾ ਮੰਗਦਾ। ਦੇਸ਼ ਦੁਨੀਆਂ ਦੀ ਹਰ ਵੱਡੀ ਖਬਰ ਨਾਲ ਜੁੜੇ ਰਹਿਣ ਲਈ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਦੀ ਨਾਲ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਧੰਨਵਾਦ।